ਦਰਸ਼ਕੋ ਬ੍ਰੇਕ ਤੋਂ ਬਾਅਦ ਤੁਹਾਨੂੰ ਸਭ ਨੂੰ ਆਪਾਂ ਜੀ ਆਇਆਂ ਕਹਿੰਦੇ ਆ। ਸੋ ਥਰਡ ਵਾਲੇ ਸੈਗਮੈਂਟ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਸੋ ਉਸ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕੈਨੇਡਾ ਦੇ ਹਵਾਲੇ ਨਾਲ ਕਿ ਕੈਨੇਡਾ ਵਿੱਚ ਐਨਡੀਪੀ ਪਾਰਟੀ ਦੇ ਲੀਡਰ ਜਗਮੀਤ ਸਿੰਘ ਨੇ ਇੱਕ ਵਾਰ ਫਿਰ ਮਜ਼ਬੂਤ ਸਿੱਖੀ ਵੈਲਿਊਜ਼ ਦਾ ਪ੍ਰਗਟਾਵਾ ਕੀਤਾ। ਕੈਨੇਡਾ ਦੀ ਪਾਰਲੀਮੈਂਟ ਵਿੱਚ ਉਹਨਾਂ ਨੇ ਰੇਸਿਜ਼ਮ ਦੇ ਖਿਲਾਫ ਸਖਤ ਸਟੈਂਡ ਲਿਆ, ਜਿਸ ਕਰਕੇ ਉਹਨਾਂ ਨੂੰ ਹਾਊਸ ਵਿੱਚੋਂ ਇੱਕ ਦਿਨ ਲਈ ਸਸਪੈਂਡ ਕੀਤਾ ਗਿਆ। ਸੋ ਇਹ ਸਾਰਾ ਵਾਕਿਆ ਕੀ ਹੈ, ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਹੀ ਬਣੇ ਰਹਿਣਾ। ਦੇਖਣ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ? ਦੇਖੋ, ਮੈਂ ਸਮਝਦਾ ਵੀ ਇਹ ਸਾਡੇ ਲਈ ਫਖਰ ਔਰ ਮਾਣ ਵਾਲੀ ਗੱਲ ਹੈ ਕਿ ਕੈਨੇਡਾ ਦੇ ਪੋਲੀਟੀਕਲ ਲੈਂਡਸਕੇਪ ਦੇ ਵਿੱਚ ਅੱਜ ਇੱਕੋ ਆਵਾਜ਼ ਜਿਹੜੀ ਕੈਨੇਡਾ 'ਚ ਹੀ ਨਹੀਂ ਦੁਨੀਆ ਭਰ 'ਚ ਜਿਸ ਦਾ ਨੋਟਿਸ ਲਿਆ ਜਾਂਦਾ ਹੈ, ਜਗਮੀਤ ਸਿੰਘ ਜਿਹੜੇ ਕੈਨੇਡਾ ਦੀ ਤੀਸਰੀ ਵੱਡੀ ਪੋਲੀਟੀਕਲ ਪਾਰਟੀ ਐਨਡੀਪੀ ਦੇ ਲੀਡਰ ਨੇ, ਵਕੀਲ ਨੇ ਕਿੱਤੇ ਵਜੋਂ। ਔਰ ਜਿਵੇਂ ਉਹਨਾਂ ਨੇ ਪਿਛਲੇ ਸਾਰੇ ਪੀਰੀਅਡ ਦੇ ਵਿੱਚ ਜਿੱਥੇ ਜਿੱਥੇ ਵੀ ਹਿਊਮਨ ਰਾਈਟਸ ਦੀ ਗੱਲ ਆਈ ਹੈ, ਬੇਸ਼ੱਕ ਉਹ ਸਿੱਖ ਕੌਮ ਲਈ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਮੰਗ ਹੈ, ਕਸ਼ਮੀਰੀਆਂ ਦੀ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਮੰਗ ਹੈ, ਘੱਲੂਘਾਰਾ, ਜੂਨ, ਨਵੰਬਰ, ਸਿੱਖ ਨਸਲਕੁਸ਼ੀ ਇਸ ਦੇ ਖਿਲਾਫ ਆਵਾਜ਼ ਹੈ, ਇਸਲਾਮੋਫੋਬੀਆ ਦੇ ਖਿਲਾਫ ਆਵਾਜ਼ ਹੈ। ਔਰ ਦੂਸਰੀਆਂ ਅਕਲੀਅਤਾਂ ਦੇ ਲਈ ਕੈਨੇਡਾ ਦੇ ਵਿੱਚ ਹਰ ਘੱਟ ਗਿਣਤੀ ਜਿਹਨਾਂ ਜੀਵਨ ਨੇਟਿਵ ਅਮਰੀਕਨਸ ਵੀ ਸ਼ਾਮਲ, ਨੇਟਿਵ ਕੈਨੇਡੀਅਨਸ ਵੀ ਸ਼ਾਮਲ ਨੇ, ਉਹ ਜਗਮੀਤ ਸਿੰਘ ਨੂੰ ਆਪਣੀ ਆਵਾਜ਼ ਸਮਝਦੇ ਨੇ। ਕਿਉਂਕਿ ਜਗਮੀਤ ਸਿੰਘ ਇੱਕ ਅੰਮ੍ਰਿਤਧਾਰੀ ਸਿੰਘ ਹੈ, ਉਹਦੀ ਬੇਸਿਕ ਟ੍ਰੇਨਿੰਗ ਉਹਨਾਂ ਸਿੱਖ ਵੈਲਿਊਜ਼ ਦੇ ਵਿੱਚ ਹੋਈ ਹੈ ਜਿਸ ਦਾ ਕਰਕਸ ਹੈ ਮਾਨਸ ਕੀ ਜਾਤ ਸਭ ਹੈ ਇੱਕ ਹੈ ਪਹਿਚਾਨ ਦੋ, ਕਿ ਸਾਰੀ ਇਨਸਾਨੀ ਰੇਸ ਜਿਹੜੀ ਹੈ ਉਹ ਇੱਕ ਹੈ ਔਰ ਬਿਨਾਂ ਜ਼ਾਤ, ਰੰਗ, ਨਸਲ, ਧਰਮ, ਜੈਂਡਰ ਦੇ ਵਿਤਕਰੇ ਦੇ, ਬਿਨਾਂ ਕਿਸੇ ਡਿਸਕ੍ਰਿਮੀਨੇਸ਼ਨ ਦੇ ਹਰ ਇੱਕ ਨੂੰ ਜਿਹੜਾ ਹੈ ਉਹ ਇਸ ਧਰਤੀ ਦੇ ਉੱਤੇ ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣ ਦਾ ਹੱਕ ਹੈ। ਔਰ ਇਸ ਕਨਵਿਕਸ਼ਨ ਦੇ ਲਈ, ਕਿਉਂਕਿ ਜਗਮੀਤ ਸਿੰਘ ਖੁਦ ਵੀ ਜਦੋਂ ਗਰੋ ਹੋ ਰਹੇ ਸੀ, ਜਦੋਂ ਤੁਸੀਂ ਉਹਨਾਂ ਦੀ ਕਹਾਣੀ ਸੁਣੋ ਸਕੂਲਾਂ ਦੇ ਵਿੱਚ ਔਰ ਦੂਸਰੀ ਥਾਵਾਂ ਤੇ ਬਲੈਕ ਬੈਲਟ ਵੀ ਉਹਨਾਂ ਨੇ ਜਿੱਤੀ ਹੋਈ ਹੈ। ਕੋਈ ਇਹ ਦੋਵੇਂ ਭਰਾ ਅਣਖੀਲੇ ਰਹੇ ਨੇ ਕਿ ਇਹਨਾਂ ਨੇ ਕੁੱਟ ਨਹੀਂ ਕਦੇ ਵੀ ਖਾਧੀ, ਚੁੱਪ ਕਰਕੇ ਉਹਨੂੰ ਕੁੱਟ ਕੇ ਵੀ ਆਏ ਨੇ। ਸੋ ਉਸ ਗੱਲ ਨੂੰ ਉਹਨਾਂ ਨੇ ਕਦੇ ਲੁਕਾਇਆ ਵੀ ਨਹੀਂ ਹੈ, ਪਰ ਉਹਨਾਂ ਨੇ ਮਹਿਸੂਸ ਕੀਤਾ ਕਿ ਇਸ ਸੁਸਾਇਟੀ ਦੇ ਵਿੱਚ ਇਨ ਸਪਾਈਟ ਆਫ ਕਾਨੂੰਨ ਕੀ ਨੇ, ਕਿਵੇਂ ਤੁਹਾਨੂੰ ਡਿਸਕ੍ਰਿਮੀਨੇਸ਼ਨ ਫੇਸ ਕਰਨੀ ਪੈਂਦੀ ਹੈ। ਹੁਣ ਉਹ ਮੈਂਬਰ ਪਾਰਲੀਮੈਂਟ ਵੀ ਨੇ ਜਿਹੜਾ ਉਸ ਬ੍ਰਿਟਿਸ਼ ਕੋਲੰਬੀਆ ਚੋਂ, ਔਰ ਜ਼ਾਹਰ ਹੈ ਐਨਡੀਪੀ ਦੇ ਲੀਡਰ ਵੀ ਨੇ। ਔਰ ਜੋ ਕੁਛ ਇੱਥੋਂ ਸ਼ੁਰੂ ਹੋਇਆ ਮਿਨੇਸੋਟਾ ਤੋਂ, ਔਰ ਜਿਸ ਤਰੀਕੇ ਨਾਲ ਇਹ ਮੂਵਮੈਂਟ ਦੁਨੀਆ ਭਰ ਦੇ ਵਿੱਚ ਬਣੀ, ਕੈਨੇਡਾ ਦੇ ਵਿੱਚ ਵੀ ਬਲੈਕ ਲਾਈਵਸ ਮੈਟਰ, ਔਰ ਉਸ ਸਾਰੇ ਦੇ ਨਾਲ ਉੱਥੇ ਉਹ ਵੀ ਵੀਡੀਓ ਸਾਹਮਣੇ ਆਈਆਂ ਕਿ ਕਿਵੇਂ RCMP ਨੇ ਉਹਨਾਂ ਦੇ ਜਿਹੜੇ ਨੇਟਿਵ ਕੈਨੇਡੀਅਨਸ ਨੇ ਉਹਨਾਂ 'ਚ ਫਸਟ ਨੇਸ਼ਨ ਦੇ ਮਿਸਟਰ ਐਡਮ, ਜਿਨ੍ਹਾਂ ਦੀ ਜਿਹੜੀ ਗੱਡੀ ਦਾ ਜਿਹੜੀ ਆ ਉਹ ਪਲੇਟ ਹੈ ਉਹ ਐਕਸਪਾਇਰ ਹੋਈ ਸੀ, ਉਹਨਾਂ ਨੂੰ ਕਿਵੇਂ ਮਾਰਿਆ, ਕਿਵੇਂ ਉਹਨਾਂ ਦੀ ਭੈਣ ਦੇ ਨਾਲ ਬਦਸਲੂਕੀ ਕੀਤੀ। ਔਰ ਇਸ ਸਾਰੇ ਤੋਂ ਬਾਅਦ ਔਰ RCMP, ਇਸ ਗੱਲ ਦਾ ਧਿਆਨ ਰਹੇ ਕਿ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਜਿਹਨੂੰ ਕਹਿੰਦੇ ਨੇ, ਇਹ ਉਹ ਹੈ ਜਿੱਥੇ ਇੱਕ ਪੱਗ ਵਾਲੇ ਨੂੰ ਆਉਣ ਦੇ ਲਈ ਦਸਤਾਰਧਾਰੀ ਸਿੱਖ ਨੂੰ ਬਹੁਤ ਲੰਬਾ ਵਕਤ ਜਿਹੜਾ ਸਟਰਗਲ ਕਰਨਾ ਪਿਆ। ਅਲਟੀਮੇਟਲੀ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਉਹਦਾ ਫੈਸਲਾ ਹੱਕ 'ਚ ਹੋਇਆ। ਔਰ ਪਹਿਲੇ ਸਿੱਖ ਜਿਹੜੇ RCMP ਦੇ ਵਿੱਚ ਦਸਤਾਰ ਦੇ ਨਾਲ ਆਏ ਉਹ ਬਲਤੇਜ ਸਿੰਘ ਢਿੱਲੋਂ ਸਨ। ਮੈਨੂੰ ਇਸ ਸਾਰੇ ਕੇਸ ਦੀ ਜੇ ਮੈਂ ਗੱਲ ਕਰਾਂ ਤਾਂ ਲੰਬਾ ਵਕਤ ਲੱਗੇਗਾ, ਪਰ RCMP ਆਪਣੇ ਆਪ ਦੇ ਵਿੱਚ ਕਿਸ ਕਿਸਮ ਦੀ ਐਲੀਟ ਫੋਰਸ ਕੈਨੇਡਾ ਦੇ ਵਿੱਚ ਕਿ ਜੀ ਇਹ ਵਾਈਟ ਮੈਨਸ ਜਿਵੇਂ ਕਲੱਬ ਹੁੰਦਾ ਹੈ ਔਰ ਕਿਸੇ ਨੂੰ ਆਉਣ ਦਾ ਹੱਕ ਨਹੀਂ ਹੈ। ਪਰ ਅਜੇ ਵੀ ਬੇਸ਼ੱਕ ਲਾਅ ਦੇ ਥੱਲੇ ਉਹਨਾਂ ਦੇ ਵਿੱਚ ਬਾਕੀ ਵੀ ਲੋਕ ਆ ਗਏ ਨੇ, ਪਰ ਜਦੋਂ RCMP ਵਾਲੇ ਵਰਤਾਰਾ ਕਰਦੇ ਨੇ ਉਹਨਾਂ ਦੇ ਵਿੱਚੋਂ ਰੇਸਿਜ਼ਮ ਉਵੇਂ ਹੀ ਝਲਕਦਾ ਜਿਵੇਂ ਅਸੀਂ ਅਮਰੀਕਾ 'ਚ ਦੇਖਦੇ ਹਾਂ ਕਿ ਕਿਵੇਂ ਜਿਹੜੇ ਵਾਈਟ ਮੈਨ ਨੇ ਖਾਸ ਤੌਰ ਤੇ ਕੁਝ ਥਾਵਾਂ ਦੇ ਉੱਤੇ ਉਹਨਾਂ ਦੀ ਜ਼ਹਿਨੀਅਤ ਸਾਹਮਣੇ ਆਉਂਦੀ ਹੈ ਜਦੋਂ ਕਿ ਉਹ ਡੀਲ ਕਰਦੇ ਨੇ। ਸੋ ਜ਼ਾਹਰ ਹੈ ਕਿ ਇੱਕ ਪਾਰਟੀ ਦੇ ਲੀਡਰ ਹੋਣ ਦੇ ਨਾਤੇ ਉਹਨਾਂ ਨੇ ਕੈਨੇਡਾ ਦੇ ਹਾਊਸ ਆਫ ਕਾਮਨਸ ਦੇ ਵਿੱਚ ਇੱਕ ਰੈਜ਼ੋਲੂਸ਼ਨ ਲਿਆਂਦਾ ਕਿ RCMP, ਕਿਉਂਕਿ ਇਹ ਫਸਟ ਨੇਸ਼ਨ ਦੇ ਮਿਸਟਰ ਐਡਮਸ ਦਾ ਕੇਸ ਸਾਹਮਣੇ ਸੀ, ਕਿ RCMP ਦੇ ਉੱਤੇ ਇਹਨਾਂ ਦੇ ਬਜਟ ਨੂੰ ਰਿਵਿਊ ਕੀਤਾ ਜਾਏ, ਇਹਨਾਂ ਦੇ ਟੈਕਟਿਕਸ ਕੀ ਨੇ ਉਹਨਾਂ ਦੇ ਉੱਤੇ ਨਜ਼ਰਸਾਨੀ ਕੀਤੀ ਜਾਏ। ਔਰ ਉਹਨੇ ਕਿਹਾ ਕਿ ਵੀ ਕਿਉਂਕਿ ਇਹ ਸਾਡਾ ਸਭ ਦਾ ਹੀ ਹੈ, ਅਸੀਂ ਸਾਰੇ
ਰੇਸਿਜ਼ਮ ਦੇ ਖਿਲਾਫ ਹੈ ਔਰ ਕਿਸੇ ਵੀ ਡਿਸਕ੍ਰਿਮੀਨੇਸ਼ਨ ਦੇ ਖਿਲਾਫ ਹੈ। ਇਸ ਦੇ ਲਈ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਔਰ ਇਹ ਰੈਜ਼ੋਲੂਸ਼ਨ ਹੋਏ। ਔਰ ਆਲਮੋਸਟ ਸਾਰਿਆਂ ਵੱਲੋਂ ਉਹਦੀ ਤਾਰੀਫ ਕੀਤੀ ਜਾ ਰਹੀ ਸੀ, ਜਦੋਂ ਕਿ ਅਚਾਨਕ ਇੱਕ ਗਰੁੱਪ ਜਿਹੜਾ ਫ੍ਰੈਂਚ ਨੈਸ਼ਨਲਿਸਟ ਦਾ ਹੈਗਾ ਕਿ ਉਹਨਾਂ ਦੀ ਕਿਊਬੈਕ ਸਟੇਟ ਦੇ ਵਿੱਚ ਜਿਸ ਪਾਰਟੀ ਦਾ ਨਾਮ ਬਲੌਕ ਕਿਊਬੇਕੋਇਸ ਹੈ, ਉਹਨਾਂ ਦਾ MP ਐਲਨ ਥੈਰੀਅਨ ਉਹਨੇ ਕਿਹਾ ਕਿ ਨਹੀਂ ਇਹਦੀ ਲੋੜ ਨਹੀਂ ਹੈ। ਔਰ ਉਹਨੇ ਜਿਹੜਾ ਉਸ ਵੇਲੇ ਹਾਊਸ ਦੇ ਵਿੱਚ ਸਪੀਕਰ ਤਾਂ ਮੌਜੂਦ ਨਹੀਂ ਸੀ, ਉਹਨਾਂ ਦੀ ਐਂਥੋਨੀ ਰੀਟਾ ਸਪੀਕਰ ਹੈ, ਡਿਪਟੀ ਸਪੀਕਰ ਕੈਰਲ ਹੁਗਜ਼ ਜਿਹੜਾ ਉਹ ਲੀਡ ਕਰ ਰਿਹਾ ਸੀ ਉਹ ਸਾਰੇ ਨੂੰ। ਲੇਕਿਨ ਜੋ ਹੀ ਜਗਮੀਤ ਸਿੰਘ ਦੇ ਇਸ ਮੂਵ ਦੇ ਉੱਤੇ ਬਲੌਕ ਕਿਊਬੇਕੋਇਸ ਦੇ MP ਨੇ ਨੈਗੋਸ਼ੀਏਸ਼ਨ ਕੀਤੀ ਤੇ ਜਗਮੀਤ ਸਿੰਘ, ਜਿਵੇਂ ਮੈਂ ਕਿਹਾ ਕਿ ਵੀ ਹੈ ਤਾਂ ਜੁਝਾਰੂ ਹੈ, ਫਿਰ ਉਹਨੇ ਉਹਦੇ ਵੱਲ ਮੂੰਹ ਕਰਕੇ ਉਸ MP ਵੱਲ ਉਹਨੂੰ ਕਿਹਾ ਕਿ ਯੂ ਆਰ ਏ ਰੇਸਿਸਟ, ਕਿ ਤੂੰ ਇੱਕ ਨਸਲਵਾਦੀ ਹੈ। ਹੁਣ ਬੇਸ਼ੱਕ ਜੋ ਤੁਸੀਂ ਪਾਰਲੀਮੈਂਟ ਦੇ ਵਿੱਚ ਕਹਿੰਦੇ ਹੋ ਉਹ ਤੁਹਾਡੇ ਕੋਲ ਪ੍ਰਿਵਿਲੇਜ ਹੁੰਦਾ ਹੈ, ਉਹਦੇ ਥੱਲੇ ਤੁਹਾਨੂੰ ਕਹਿਣ ਦਾ ਹੱਕ ਹੁੰਦਾ ਹੈ, ਪਰ ਇਸ ਦੇ ਉੱਤੇ ਜਿਹੜੀ ਡਿਪਟੀ ਸਪੀਕਰ ਕਰ ਰਹੀ ਸੀ ਉਹਨੇ ਉਹਨਾਂ ਨੂੰ ਕਿਹਾ ਕਿ ਵੀ ਕੀ ਕਿਹਾ, ਉਹਨੇ ਕਿਹਾ ਯਾ ਹੀ ਇਜ਼ ਏ ਰੇਸਿਸਟ। ਔਰ ਨਤੀਜੇ ਦੇ ਤੌਰ ਤੇ ਜਦੋਂ ਸਪੀਕਰ ਵਾਪਸ ਆਇਆ ਤੇ ਜਗਮੀਤ ਸਿੰਘ ਨੂੰ ਉਹਨੇ ਫਿਰ ਜਿਹੜਾ ਉਸ ਦਿਨ ਦੇ ਲਈ ਜਿਹੜਾ ਉਹ ਹਾਊਸ ਦੀ ਕਾਰਵਾਈ ਚੋਂ ਸਸਪੈਂਡ ਕਰ ਦਿੱਤਾ। ਲੇਕਿਨ ਮੈਂ ਸਮਝਦਾ ਵੀ ਹਾਲਾਂ ਉਹਨੇ ਕਿਹਾ ਵੀ ਅਪੋਲੋਜਾਈਜ਼ ਕਰ, ਉਹਨੇ ਕਿਹਾ ਕਿ ਵੀ ਅਪੋਲੋਜਾਈਜ਼ ਕਰ ਤੇ ਤੂੰ ਰਹਿ ਸਕਦਾ ਹੈ। ਉਹਨੇ ਕਿਹਾ ਨਹੀਂ, ਜੋ ਮੈਂ ਕਿਹਾ ਬਿਲਕੁਲ ਠੀਕ ਕਿਹਾ, ਇਹ ਰੇਸਿਸਟ ਹੈ ਜਿਹੜਾ RCMP ਦੀ ਰਿਵਿਊ ਔਰ ਦੂਜੇ ਦੇ ਲਈ ਨਹੀਂ ਹੈ। ਔਰ ਜਦੋਂ ਉਹ ਫਿਰ ਬਾਹਰ ਆਇਆ, ਜ਼ਾਹਰ ਹੈ ਉਹਨਾਂ ਨੇ ਪ੍ਰੈਸ ਨੂੰ ਵੀ ਐਡਰੈਸ ਕੀਤਾ, ਬਹੁਤ ਭਾਵਕ ਸੀ ਔਰ ਉਹਨਾਂ ਨੇ ਕਿਹਾ ਕਿ ਵੀ ਇਹ ਧੱਕਾ ਕਰਨ ਵਾਲੇ ਲੋਕ ਨੇ। ਔਰ ਉਹਨੂੰ ਕਿਹਾ ਵੀ ਅੰਦਰ ਤਾਂ ਤੈਨੂੰ ਪ੍ਰਿਵਿਲੇਜ ਸੀ, ਤੂੰ ਜੋ ਵੀ ਕਹੇ ਉਹਦੇ ਤੇ ਕੋਈ, ਹੁਣ ਤੇਰਾ ਕੀ ਖਿਆਲ ਹੈ? ਕਹਿੰਦਾ ਨਹੀਂ, ਹੀ ਇਜ਼ ਏ ਰੇਸਿਸਟ। ਤਾਂ ਮੈਂ ਸਮਝਦਾ ਵੀ ਇੱਕ ਤਾਂ ਉਹ ਸਿੱਖੀ ਅਣਖ ਵੀ ਉਹਨੂੰ ਭਾਵੇਂ ਅਣਖ ਹੀ ਆਕੜ, ਅਲਟੀਮੇਟਲੀ ਜੇ ਤੁਸੀਂ ਠੀਕ ਗੱਲ ਤੇ ਖਲੋਂਦੇ ਹੋ ਉਹ ਆਕੜ ਨਹੀਂ ਹੁੰਦੀ, ਉਹ ਅਣਖ ਹੁੰਦੀ ਹੈ। ਔਰ ਇਸ ਸਾਰੇ ਦੇ ਉੱਤੇ ਇਸ ਵੇਲੇ ਦੁਨੀਆ 'ਚ ਜਗਮੀਤ ਸਿੰਘ ਟ੍ਰੈਂਡ ਕਰ ਰਹੇ ਨੇ, ਭਾਵੇਂ ਉਹਨਾਂ ਨੂੰ ਪਾਰਲੀਮੈਂਟ 'ਚ ਜਿਹੜਾ ਉਹ ਇੱਕ ਦਿਨ ਲਈ ਸਸਪੈਂਡ ਵੀ ਕੀਤਾ ਔਰ ਖਬਰ ਵੀ ਆਈ ਹੈ ਕਿ ਵੀ ਪਾਰਲੀਮੈਂਟ ਤੋਂ ਸਸਪੈਂਡ ਕੀਤਾ, ਆਲਸੋ ਰਿਫਿਊਜ਼ਸ ਟੂ ਅਪੋਲੋਜਾਈਜ਼ ਐਂਡ ਵਿਦਡਰਾ ਹਿਸ ਕਮੈਂਟਸ। ਉਹਨਾਂ ਕਿਹਾ ਵੀ ਬਿਲਕੁਲ ਮੈਂ ਇਹਨੂੰ ਨਾ ਅਪੋਲੋਜਾਈਜ਼ ਕਰਦਾ ਨਾ ਮੈਂ ਜਿਹੜੇ ਆਪਣੇ ਕਮੈਂਟ ਵਿਦਡਰਾ ਕਰਦਾ। ਔਰ ਇਸ ਸਾਰੇ ਦੇ ਉੱਤੇ ਪੂਰਾ ਹੈਸ਼ਟੈਗ ਬਣ ਗਿਆ, ਟ੍ਰੈਂਡ ਹੋ ਰਿਹਾ ਜਗਮੀਤ ਸਿੰਘ, ਵੀ ਸਪੋਰਟ ਹਿਮ ਵਿਦ ਦਿਸ ਐਂਡ ਦੈਟ। ਔਰ ਇਹ ਜਿਹੜਾ ਇਸ ਸਾਰੇ ਚੋਂ, ਕਿਉਂਕਿ ਹੁਣ ਜਗਮੀਤ ਸਿੰਘ ਨੂੰ ਇੱਕ ਪਾਸੇ ਤਾਂ ਇੰਡੀਆ ਨੇ ਵੀ ਬੈਨ ਕੀਤਾ ਹੋਇਆ ਹੈ ਕਿ ਜੀ ਰਾਈਟ ਆਫ ਸੈਲਫ ਡਿਟਰਮੀਨੇਸ਼ਨ, ਔਰ ਇਹ ਕਹਿਣ ਦੀ ਵਜ੍ਹਾ ਕਰਕੇ ਉਹ ਖਾਲਿਸਤਾਨੀ ਔਰ ਦੂਜੇ ਨਾਲ ਜੋੜਦੇ ਨੇ। ਪਰ ਜਗਮੀਤ ਸਿੰਘ ਨੇ ਕਦੇ ਵੀ ਆਪਣੇ ਕਿਸੇ ਸਟੈਂਡ ਤੋਂ ਜਿਹੜਾ ਉਹ ਬੈਕ ਆਫ ਨਹੀਂ ਕੀਤਾ ਹੈ। ਔਰ ਇਸ ਸਾਰੇ ਦੇ ਉੱਤੇ ਜਿਹੜੀ ਹੈ ਈਵਨ ਉਹਨਾਂ ਨੇ ਬਾਅਦ ਚ ਜਦੋਂ ਮੀਡੀਆ ਨੂੰ ਵੀ ਐਡਰੈਸ ਕੀਤਾ, ਉਹਨਾਂ ਦੀ 3 ਮਿੰਟ ਦੀ ਵੀਡੀਓ ਹੈਗੀ ਹੈ। ਔਰ ਉਸ ਤੋਂ ਪਹਿਲਾਂ ਕਿ ਅਸੀਂ ਉਹ ਪਲੇ ਕਰੀਏ, ਮੈਂ ਜਿਹੜੇ ਜਦੋਂ ਉਹਨਾਂ ਨੇ ਮੋਸ਼ਨ ਪੇਸ਼ ਕੀਤਾ ਹੈ ਜਗਮੀਤ ਸਿੰਘ ਹੋਰਾਂ ਨੇ, ਉਹਨਾਂ ਨੇ ਕਿਹਾ ਕਿ ਵੀ ਜੀ several indigenous people have died at the hands of RCMP in recent months, ਕਿ ਵੀ ਇਹਨਾਂ ਦੇ ਹੱਥਾਂ 'ਚ ਮਰੇ ਨੇ ਜਿਹੜੇ ਨੇਟਿਵ ਕੈਨੇਡੀਅਨਸ ਨੇ। ਔਰ ਇਹ ਜਿਹੜਾ ਉਹਨਾਂ ਨੇ MPs ਨੂੰ ਕਿਹਾ ਵੀ ਇਹਨੂੰ ਸਪੋਰਟ ਕਰੋ, ਜਿਵੇਂ ਮੈਂ ਕਿਹਾ ਕਿ ਭਾਈ ਦੇ ਬਜਟ ਤੇ ਨਜ਼ਰਸਾਨੀ ਹੋਏ, ਉਹਦੇ ਟੈਕਟਿਕਸ ਤੇ ਹੋਏ। ਔਰ ਇਸ ਸਾਰੇ ਤੋਂ ਬਾਅਦ ਜਦੋਂ ਉਹਨੇ ਕਿਹਾ ਕਿ ਵੀ ਉਹਨੇ MP ਨੇ ਅੱਗੋਂ ਇਤਰਾਜ਼ ਕੀਤਾ ਤੇ ਜਗਮੀਤ ਸਿੰਘ ਨੇ ਉਹਨੂੰ ਕਿਹਾ ਕਿ ਤੂੰ ਰੇਸਿਸਟ ਹੈ। ਔਰ ਉਹਨੂੰ ਜਦੋਂ ਬਾਅਦ ਪੁੱਛਿਆ ਨਾ, ਕਿ ਯੈਸ ਇਟ ਇਜ਼ ਟਰੂ, ਆਈ ਕਾਲਡ ਹਿਮ ਅ ਰੇਸਿਸਟ ਐਂਡ ਆਈ ਬਲੀਵ ਦੈਟ ਇਜ਼ ਸੋ, ਕਿ ਰੇਸਿਸਟ ਹੈ, ਮੈਂ ਬਿਲਕੁਲ ਮੈਂ ਇਹਦੇ ਤੋਂ ਪਿੱਛੇ ਨਹੀਂ ਹਟਦਾ। ਔਰ ਉਹ ਸਾਰੇ ਜੋ ਬਾਹਰ ਆਏ ਔਰ ਮੈਂ ਇਹਨੂੰ ਉਹਨੇ ਕਿਹਾ ਵੀ ਐਨੀਵਨ ਹੂ ਵੋਟਸ ਅਗੇਂਸਟ ਅ ਮੋਸ਼ਨ that recognizes the systemic racism in the RCMP and that calls for basic fixes for that problem is a racist। ਉਹਨੇ ਕਿਹਾ ਉਹ racist ਕੀ definition ਹੈ? ਜੀ RCMP ਜੱਸੀ ਸੁਧਾਰਾਂ ਦੀ ਗੱਲ ਕਰ ਰਹੇ ਹੈ, ਜਿਨ੍ਹਾਂ ਨੇ ਕਈ ਨੇਟਿਵ ਕੈਨੇਡੀਅਨਸ ਨੂੰ ਮਾਰਿਆ ਹੈ, ਇਹ ਬੰਦਾ ਉਹਦੇ ਅਗੇਂਸਟ ਬੋਲ ਰਿਹਾ, ਪੱਕਾ ਰੇਸਿਸਟ ਹੈ। ਔਰ ਮੈਂ ਸਮਝਦਾ ਮੈਨੂੰ ਫਖਰ ਵੀ ਹੋਇਆ, ਹਾਲਾਂਕਿ ਕਈ ਕਹਿਣਗੇ ਕਿ ਜੀ ਡਿਪਲੋਮੈਟ ਅੰਦਰ ਹੁੰਦਾ ਹੈ ਕਈ ਵਾਰੀ ਤੁਸੀਂ ਅਪੋਲੋਜਾਈਜ਼ ਨਹੀਂ, ਫਿਰ ਉਹ ਤੁਸੀਂ ਜਦੋਂ ਤੁਸੀਂ ਇੱਕ ਜਿਸ ਇਸ਼ੂ ਦੇ ਉੱਤੇ ਤੁਹਾਡੀ ਮੋਰਲ ਕਨਵਿਕਸ਼ਨ ਹੈ, ਤੁਸੀਂ ਅੰਦਰੋਂ ਜਿਹਦੇ ਨਾਲ ਜੁੜੇ ਹੋਏ ਹੋ, ਔਰ ਜੇ ਤੁਸੀਂ ਉਹਦੇ ਤੇ ਇੱਕ ਵਕਤੀ ਤੌਰ ਤੇ, ਮੈਂ ਸਮਝਦਾ ਵੀ ਇਸ ਦੇ ਨਾਲ ਜਗਮੀਤ ਸਿੰਘ ਨੇ ਸਿੱਖਾਂ ਦੇ ਦਿਲ ਤਾਂ ਹਮੇਸ਼ਾ ਹੀ ਦਿੱਤੇ ਨੇ ਉਹਨੇ, ਲੇਕਿਨ ਇਹਦੇ ਨਾਲ ਜਿਹੜੇ ਜਸਟਿਸ ਲਵਿੰਗ ਲੋਕ ਨੇ ਉਹਨਾਂ ਨੂੰ ਇਹ ਵੀ ਪਤਾ ਲੱਗਾ ਜਦੋਂ
ਈਵਨ ਪਾਕਿਸਤਾਨ ਦੇ ਸਾਡੇ ਕੁਝ ਭੈਣ ਭਰਾ ਕਹਿਣਗੇ ਕਿ ਤੁਸੀਂ ਸਾਡੀ ਆਵਾਜ਼ ਹੋ ਔਰ ਅਸੀਂ ਸਮਝਦੇ ਹਾਂ ਵੀ ਤੁਸੀਂ ਸਾਡੇ ਵੀ ਐਂਬੈਸਡਰ ਹੋ। ਤਾਂ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਵੀ ਬਹੁਤ ਵਾਰ ਜਿਹੜੀ ਇੱਕ ਸਿੱਖ ਦੀ ਪ੍ਰੋਗਰਾਮਿੰਗ ਗੁਰੂ ਨੇ ਕੀਤੀ ਹੋਈ ਹੈ, ਸੱਚ ਹੱਕ ਇਨਸਾਫ ਦੀ ਗੱਲ ਕਰਨਾ, ਔਰ ਜੇ ਸੱਚਮੁੱਚ ਸਿੱਖ ਆਪਣੇ ਕਿਰਦਾਰ ਦੇ ਨਾਲ ਇਮਾਨਦਾਰੀ ਦੇ ਨਾਲ ਜਿਸ ਫੀਲਡ 'ਚ ਵੀ ਹੋਣ, ਉਹ ਨੈਚੁਰਲ ਲੀਡਰ ਨੇ। ਨੈਚੁਰਲ ਲੀਡਰ ਸਾਨੂੰ ਜਦੋਂ ਗੁਰੂ ਸਾਹਿਬ ਨੇ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ ਕੇ ਰੱਬ ਦੀ ਮੌਜ ਦੇ ਵਿੱਚ ਇਹ ਫੌਜ ਖਾਲਸੇ ਦੀ ਕ੍ਰੀਏਟ ਹੋਈ ਹੈ। ਇਹਦਾ ਮਤਲਬ ਹੈ ਵੀ ਫੌਜ ਸਿਰਫ ਜੰਗ ਦੇ ਮੈਦਾਨ 'ਚ ਜੂਝਣ ਦਾ ਨਾਂ ਨਹੀਂ ਹੈ, ਜਿਹਨੂੰ ਕਿ ਹਿੰਦੂ ਤਵੀ ਅੱਜ ਰਾ ਮਟੀਰੀਅਲ ਬਣਾ ਕੇ ਉਹਨਾਂ ਸਿੱਖਾਂ ਨੂੰ ਪਹਿਲਾਂ ਵੀ ਮਰਵਾਉਂਦੇ ਰਹੇ ਨੇ ਔਰ ਹੁਣ ਚੀਨ ਦੇ ਖਿਲਾਫ ਜਿਹੜਾ ਉਸ ਬਲਦੀ ਦੇ ਬੂਥੇ 'ਚ ਧੱਕਣਾ ਚਾਹੁੰਦੇ ਨੇ। ਮੈਂ ਸਮਝਦਾ ਵੀ ਇਹ ਜਗਮੀਤ ਸਿੰਘ ਵਰਗਾ ਜਿਹੜਾ ਸਟੈਂਡ ਹੈ, ਜਿਹੜਾ ਮੋਰਲ ਵੈਲਿਊਜ਼ ਦੇ ਉੱਤੇ ਹੈ, ਜਿਹੜਾ ਹਰ ਇੱਕ ਨੂੰ ਅਹਿਸਾਸ ਕਰਵਾਉਂਦਾ ਹੈ ਕਿ ਸਿੱਖ ਉਹਨਾਂ ਇਨਸਾਨੀ ਵੈਲਿਊਜ਼ ਦੀ ਨੁਮਾਇੰਦਗੀ ਕਰਦਾ ਹੈ ਜਿਹੜੀਆਂ ਵੈਲਿਊਜ਼ ਸੱਚ ਹੱਕ ਇਨਸਾਫ ਦੇ ਲਈ ਨੇ। ਔਰ ਮੈਂ ਆਪਣੀ ਟੈਕਨੀਕਲ ਟੀਮ ਨੂੰ ਕਹਾਂਗਾ ਕਿ ਉਹ 3 ਮਿੰਟ ਦੀ ਵੀਡੀਓ ਹੈ ਜਿਹੜੀ ਜਗਮੀਤ ਸਿੰਘ ਹੋਰਾਂ ਨੇ ਬਾਅਦ 'ਚ ਬਰੀਫਿੰਗ ਕੀਤੀ ਹੈ ਸਾਰਿਆਂ ਦੀ ਜਾਣਕਾਰੀ ਲਈ, ਉਹਨੂੰ ਜ਼ਰਾ ਚਲਾ ਦੇਣ ਔਰ ਤਾਂ ਕਿ ਇਹ ਜਿਹੜਾ ਸਿੱਖ ਕੌਮ ਦਾ ਫਖਰਯੋਗ ਨੌਜਵਾਨ ਹੈ, ਔਰ ਮੈਂ ਸਮਝਦਾ ਵੀ ਉਹ ਇਸ ਵੇਲੇ ਬਹੁਤ ਸਾਰੇ ਸਾਡੇ ਇੱਥੇ ਗਰੋ ਅਪ ਹੋ ਰਹੇ ਬੱਚੇ ਬੱਚਿਆਂ ਲਈ ਵੀ ਆਈਕੋਨਿਕ ਫਿਗਰ ਹੈ ਕਿ ਤੁਸੀਂ ਸਿੱਖੀ ਸਰੂਪ 'ਚ ਰਹਿ ਕੇ ਪ੍ਰਕਾਸ਼ ਦਾੜੇ ਦੇ ਨਾਲ ਦੁਮਾਲਾ ਸਜਾ ਕੇ ਹਾਈਐਸਟ ਉਸ ਲੈਵਲ ਤੱਕ ਵੀ ਪਹੁੰਚ ਸਕਦੇ ਹੋ ਕਿ ਤੀਸਰੀ ਵੱਡੀ ਪਾਰਟੀ ਦੇ ਲੀਡਰ, ਔਰ ਤੁਸੀਂ ਜਿਹੜਾ ਝੂਠੇ ਦੀ ਔਰ ਰੇਸਿਸਟ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੀ ਕਹਿਣ ਦੀ ਹਿੰਮਤ ਰੱਖਦੇ ਹੋ ਕਿ you are a racist. So we're in a moment right now, as we all know. There's been people taking to the streets demanding action on systemic racism. Thousands of people across the world are saying we need to do something about it. We've seen people marching in Canada, across the country, people marching in the States. And some people thought that this wasn't a Canadian issue. This was an American issue, and people were marching in solidarity with people in the US who were demanding action. But for a lot of racialized people, for a lot of Black and Indigenous and people of color, this has been a problem in Canada as well. Systemic racism exists in Canada. So we also have seen some horrible examples in the past couple of months. We've seen these images that are burned into our minds, images of Indigenous people being beaten up and brutalized. We saw images of an Inuk man getting doored, Chief Adam being beaten up over an expired license plate. And then we've seen RCMP involved in the killing of Indigenous people. Chantal Moore killed in a wellness check, and Rodney Levi killed. And so in this moment where Indigenous people are being killed and being brutalized, Black people are being killed and brutalized in Canada, we've not seen any action. There's been no action. The Prime Minister took a knee, but didn't bring any policy changes. In the States, they moved quicker on some policy changes than even Canada. And we think Canada's a progressive country. But Canada did not bring forward any changes to the federal policing. So people are angry, people are frustrated. So today we brought forward a motion. And the motion was a pretty simple motion. Tackling systemic racism is going to take a lot of work and a lot of effort. But there's some clear steps we can take. One is to call out that, yes, indeed, everyone in this House, the House of Commons, in Parliament acknowledges that there is systemic racism in the RCMP. Let's name that and make it clear. And then we went on in the motion to lay out some really clear steps. De-escalation should be your priority. I don't think anyone can disagree with that. We should be reviewing use of force because people should not be brutally beaten up over an expired license plate. And we put forward some changes around, shouldn't we respond to a health crisis with healthcare workers? Shouldn't they get funding instead of police? And in that moment, we put forward this motion that I thought, given where we are, given what's going on, given the lack of action, here's something we can do concretely to actually make a difference. And when the motion was presented, I heard a lot of people saying yes. And the speaker was about to move forward and accept that there was a lot of yeses. And then I heard one no, and the speaker didn't hear it. And then that MP repeated louder so he could be heard. And I looked back, and he saw me look back and kind of shocked that anyone would say no to this motion. Federal jurisdiction, clear path to do something about systemic racism in a moment where everyone's demanding action.
And I looked back and I saw that MP not only say no, but make eye contact with me and just kind of brush his hand, dismiss it. And in that moment, I got angry. I'll be honest, I got angry. But I'm sad now. Because why can't we act? Why can't we do something to save people's lives? We can do something. And why would someone say no to that? लीडर साहब सारे दर्शकों ने वीडियो देख ली है सो नाइस सो इत्थे लेने आ ब्रेक तो साना इसी तरह ही बने रहना मिलते हैं आफ्टर दिस शॉर्ट ब्रेक